सत श्री अकाल जी सारिआं नूं। महाराज चढ़दी कला च रखे सारे भैण भाइयों नूं जी, सारे सुखी वसो। मैं अज इधर बड़े शैड च बैठी हाँ, मैं हाँ चलो दाल धर लैने इत्थे बारे अंदर, कानू गैस ते कम करना। अज वीरां दी छुट्टी सीगी जिहड़े कम करदे सी, मैं हाँ चलो अज मैं इधर चुल्हे का सिस्टम बारे कर लिया। सब्जी बनाउणी सी राजमाह दी, इह धरने सी उबण। मैं चलो नाले वधिया बाहर ठंडा मौसम है, नाले बारे सब्जी का कर लैने आ, वधिया लगता है। होर सुनाओ जी की हाल है। महाराज साहब नूं चढ़दी कला च रखे। चुल्हे वर्गी रीस नहीं जी, देखो चार क दिन होए हैं जी मीह पैंदे नूं, है ना। कदे कदे टम टम पे है, आले दुआले तो गोले भी पै गए, उन्हां करके ठंड किन्नी हो गई। ओही तो गल है भी हुण जीरियां, हाँ हरेक साल दा की हरेक सीजन दा ही हो गया काम। कणक दे टाइम भी आ जाणा, जीरी दे टाइम भी आ जाणा, बई मौसम भी इको लागत बदल गया, ये भी खराब करता, ये सेहतां नूं भी खराब करता ना बई। थोड़ा जा कहिंदे हुंदे ने भी टाइम नाले सब कुछ होवे तां वधिया, मौसम भी बदल गया, इको लागत ठंड हो गई। सियाने न्याणे नूं थोड़ा जा मुश्किल लगता ये चीज़ का, आपां तां अजे झेल लैने आ, न्याणिआं नूं ये आउंदी जी ठंड सियाने नूं थोड़ा जा ज़्यादा तंग करती है जी। तो हुण चलो खुला जा माहौल हो गया, पशुआं दा उधर हो गया, हुण चुल्हे ते ही कम चलिया करूँ ज़्यादातर जी। वधिया लगता खुले जे विहड़े च बैठ के चुल्हा बाल के सब्जी भाजी रोटी पानी का करना, कोले बह के छक लो प्रशादा। हुण तुसीं की कर लगे हो? आह टाइम किन्ना हो गया? 2 बज गए। मेरे मज्जां दा भी टाइम हो गया ना, बस आही बीबी ना दे काणे आई 18 ठुंगियां नहीं मुकदियां। चलो वधिया लगता है, एक काम छड्डिया दूआ काम फड़ लो, वेले बह के की अपने हत्थ वधणे ने, घर दे काम ने जी लगता है। कोई माड़ा कहू भी काम ना होवे, काम तो जी इंसान का कर्म है, चाओ चढ़दा जब कोई काम होंदा है। अच्छा ये देख लो भाई, सब्जी दार प्रशादे का फर्क ही होंदा है, गैस वाला चुल्हे वाला, है ना जी। चुल्हे का तो बहुत ज्यादा फर्क है। हां चुल्हे पे बनी दाल हारे की बनी दाल। हाँ सची मैं कहे तो थोड़े ज्यादा आ गया, हारा तो मेरा तंदूर ना भीरे तो भूल जो बनवाना। हाँ रविंदर का मामा तंदूरी रोटी खाया करांगे सियाल च, मां ठीक है पुत कहा तेरे चाचे नूं भी भाई साडा तंदूर भी तैयार कर दी, है ना। होर भीरे तो करा लो, बाकी मिट्टी वाला सिस्टम आपां ने कर लेना। चुल्हा तो जी वैसे भी घर च जरूर बालना चाहिए, शाम नूं धूफ दे हो जांदी आ। हाँ गुगल की धूफ इनफेक्शन तो बहुत चंगी है घर च। हाँ हम जेड़ा मौसम आना है पोह माघ वाला, उहदे विच इनफेक्शन बहुत फैलती है, क्योंकि धुप इन्नी निकलती नहीं, बच्चे ढिले बहुत होंदे ने। धूफ बहुत चंगी है गुगल की। ਕੀ ਹਰਮਲ ਹਰਮਲ ਜਿਹੜੀ ਆਪਾਂ ਖਾਸਾ ਕੁਸ ਉਹਦੇ ਵਿੱਚੇ ਪਿਆ ਹੁੰਦਾ ਧੂਫ ਦੇ, ਉਹ ਮਿਲਦੀ ਆ ਮਗਾਈ ਤੀ ਜਿਹੜੀ ਆਪਾਂ ਅੱਗੇ ਉਹ ਮਗਾਏਗੇ ਫੇਰ ਹੈ ਲਫਾਫਾ ਪੈਕਿੰਗ ਜੀ, ਉਹ ਸਪੈਸ਼ਲ ਬਣਾਉਂਦੇ ਆ ਉਹਦੇ। ਅੱਛਾ ਜਿਹੜੀ ਸਰਹੰਦ ਵਾਲੀ ਤੀ? ਹਾਂ ਅੱਛਾ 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 ਉਹਦੀ ਦੇਖਿਆ ਖੁਸ਼ਬੂ ਵੱਖਰੀ ਉਹ ਹੈ। ਚੰਗਾ ਜੀ ਹੁਣ ਮੈਂ ਚਾਹ ਬਣਾ ਲਿਆ ਮੈਂ ਅੰਦਰੋਂ, ਬਣਾ ਲਿਓ ਠੀਕ ਹੈ ਜੀ। ਪਾਣੀ ਗਿਆ ਰਿੱਝ, ਹੁਣ ਮੈਂ ਪਾ ਦਾਂ ਰਾਜਮਾਂਹ ਇਹਦੇ ਵਿੱਚ, ਭਿਉਂਤੇ ਪਏ ਆ ਜੀ ਤੜਕੇ ਦੇ। ਫਿਰ ਉਹ ਵੀ ਮੈਂ ਇਹਨੂੰ ਤੱਤੇ ਪਾਣੀ 'ਚ ਰਿੱਝਦੇ ਪਾਣੀ 'ਚ ਭਿਉਂਤੇ ਸੀਗੇ,
ਵੀ ਚੰਗੀ ਤਰ੍ਹਾਂ ਭਿੱਜ ਜਾਣਗੇ ਠੰਡੇ ਜਿਹੇ ਪਾਣੀ 'ਚ, ਫਿਰ ਉਹ ਗੱਲ ਨਹੀਂ ਬਣਨੀ, ਵਧੀਆ ਹੋ ਗਏ। ਪੰਜ ਚਾਰ ਪਾਣੀ ਪਹਿਲਾਂ ਕੱਢਤੇ, ਪੰਜ ਚਾਰ ਹੁਣ ਕੱਢਿਆ ਜੀ, ਹੁਣ ਇੱਧਰ ਰਿੱਝ ਜਾਣੇ ਆ, ਫਿਰ ਇੱਕ ਅੱਧਾ ਪਾਣੀ ਕੱਢ ਦਾਂਗੇ ਚਾਹੀਦਾ, ਕਿਉਂਕਿ ਜਦੋਂ ਇਹ ਜ਼ਿਆਦਾ ਮਾਤਰਾ 'ਚ ਸਾਂਭ ਕੇ ਦੁਕਾਨਾਂ 'ਚ ਰੱਖੇ ਹੁੰਦੇ ਨੇ ਥੈਲਿਆਂ 'ਚ ਜਾਂ ਬੋਰੀਆਂ 'ਚ, ਫਿਰ ਇੱਦਾਂ ਹੁੰਦਾ ਵੀ ਦਵਾਈ ਲਾ ਕੇ ਰੱਖਦੇ ਨੇ ਜੀਜੂ ਪੈਣ ਤੋਂ। ਜੇ ਆਪਾਂ ਕਹੀਏ ਜਿਹੜੀਆਂ ਆਪਣੀਆਂ ਦਾਲਾਂ ਹੈ, ਕੋਈ ਵੀ ਦਾਲ ਆਪਾਂ ਮੁੱਲ ਲੈ ਕੇ ਆਉਂਦੇ ਹਾਂ, ਚੰਗੀ ਤਰ੍ਹਾਂ ਪਾਣੀ ਕੱਢਣਾ ਚਾਹੀਦਾ। ਹੁਣ ਤੁਸੀਂ ਮੂੰਗੀ ਮਸਰੀ ਨੂੰ ਦੇਖੋ, ਧੋ ਕੇ ਮੂੰਗੀ ਮਸਰੀ ਦੇ ਵਿੱਚੋਂ ਕਿੰਨੀ ਝੱਗ ਜੀ ਨਿਕਲਦੀ ਹੈ, ਕਿੰਨਾ ਰੰਗ ਜਿਹਾ ਨਿਕਲਦਾ, ਬਹੁਤ ਆਪਾਂ ਨੂੰ ਪਾਣੀ ਕੱਢਣੇ ਪੈਂਦੇ ਆ ਮੂੰਗੀ ਮਸਰੀ ਦੇ। ਦੂਜੀਆਂ ਦਾਲਾਂ ਦਾ ਵੀ ਆਹੀ ਹਾਲ ਹੈ ਜੀ, ਦੂਜੀਆਂ ਦਾਲਾਂ ਵੀ ਐਨ ਚੰਗੀ ਤਰ੍ਹਾਂ ਪਾਣੀ ਕੱਢਿਆ ਕਰੋ, ਕਿਉਂਕਿ ਕਿਸੇ ਤਰ੍ਹਾਂ ਦਾ ਕੈਮੀਕਲ ਆਪਣੇ ਅੰਦਰ ਨਾ ਜਾਵੇ। ਬਹਿ ਜਾਓ, ਲੰਗਰ ਖਾਈਏ, ਲੰਗਰ ਖਾਈਏ। ਆਪਣਾ ਅੰਬ ਦਾ ਅਚਾਰ ਵੀ ਮੁੱਕ ਚੱਲਿਆ ਉੱਧਰ ਨਾ, ਅਚਾਰ ਤਾਂ ਬਥੇਰਾ ਪਿਆ ਪਰ ਤੁਹਾਡੀ ਕੈਦ 'ਚ ਕਿਚਨ 'ਚ ਅਚਾਰ ਨਹੀਂ ਮੁੱਕਿਆ, ਕੱਲ੍ਹ ਨੂੰ ਖੁੱਲ੍ਹ ਜਾਣੀ ਹੈ, ਕੈਦ ਮੁੱਕ ਜਾਣੀ ਹੈ ਕੱਲ੍ਹ ਨੂੰ ਰਸੋਈ ਦੇ ਵਿੱਚ। ਹਾਂ ਬਥੇਰਾ ਪਿਆ, ਕਹਿਣ ਦਾ ਮਤਲਬ ਮੇਰੇ ਅੰਦਰਲੇ ਕਿਚਨ 'ਚ ਜਿਹੜਾ ਡੱਬੇ 'ਚ ਕੱਢਿਆ ਹੋਇਆ ਹੁੰਦਾ ਕਿਲੋ ਅੱਧਾ ਕਿਲੋ, ਉਹ ਮੁੱਕ ਗਿਆ। ਚੁੱਲ੍ਹੇ ਮੂਹਰੇ ਬਹਿ ਕੇ ਦੇਖੋ ਜੀ, ਹੈ ਨਾ ਕਿੰਨਾ ਵਧੀਆ ਪ੍ਰਸ਼ਾਦਾ ਸਵਾਦ ਲੱਗਦਾ। ਇਹਨੇ ਇੱਕ ਜਿਹੜੀ ਰਸੋਈਆਂ ਵਾਲੀ ਤੀ ਹਾਂ ਸਾਡੇ ਲੋਕਾਂ ਨੂੰ ਹੋੜਤੀ, ਰਸੋਈਆਂ ਮਾਡਰਨ ਰਸੋਈਆਂ ਬਣਾਉਣੀਆਂ ਅਤੇ ਗੈਸਾਂ 'ਤੇ ਕੰਮ ਕਰਨਾ, ਸਰਕਾਰ ਨੇ ਵੀ ਆਦਤਾਂ ਵਿਗਾੜਤੀਆਂ, ਸਿਰਾਂ ਦੇ ਕੇ ਇਹਨਾਂ ਨੂੰ ਫ੍ਰੀ ਸਿਲੰਡਰ ਘੱਟ ਰੇਟ ਪਰ ਜਾ ਰਿਹਾ, ਕਿੱਥੇ ਜਾ ਰਿਹਾ ਕੰਮ, ਸਭ ਕਾਸੇ ਦੀ ਉੱਠੇ ਜਿਹੜਾ ਜਿਹੜਾ ਪੌੜੀ ਚੱਕੀ ਆ, ਆਹ ਹੁਣ ਤੇਰੇ ਸਾਹਮਣੇ ਆ ਨੈਟਾਂ ਸ਼ੈਟਾਂ ਦੀ, ਸਭ ਪਹਿਲਾਂ ਚਾਟ 'ਤੇ ਲਾ ਲਏ ਅਤੇ ਹੁਣ ਆਹ ਪਾਥੀਆਂ। ਮੈਨੂੰ ਤਾਂ ਉਮੀਦ ਨਹੀਂ ਵੀ ਪਿੰਡ ਦੇ ਵਿੱਚ 20 ਘਰ ਪੱਥਦੇ ਹੋਣਗੇ, ਠੀਕ ਆ ਨਾ, ਸੱਚੀ ਗੱਲ। ਰਵੀ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੀ ਸ਼ੋਸ਼ੇਬਾਜ਼ੀ ਹੈ ਉਹ ਸ਼ੋਸ਼ੇਬਾਜ਼ੀ ਹੀ ਬਣ ਕੇ ਰਹਿ ਜਾਂਦੀ ਆ, ਜਿਹੜਾ ਨੈਚੁਰਲ ਜਿਹਾ ਕੰਮ ਹੁੰਦਾ, ਰੀਜਨਲ ਜਿਹਾ ਹੁੰਦਾ, ਉਹਨੇ ਆਉਣਾ ਹੀ ਹੁੰਦਾ ਆਪਣੀ ਜਗ੍ਹਾ, ਉਹਨੇ ਆਪਣੀ ਜਗ੍ਹਾ ਆਉਣਾ ਹੀ ਹੁੰਦਾ, ਸਮਝਦੀ ਨਹੀਂ ਦੂਜੀ ਜਿਹੜਾ ਰਸੋਈ ਵਾਲਾ ਕੰਮ ਹੈ, ਜਿਹੜਾ ਰਸੋਈ ਹੁਣ ਆਪਾਂ ਇੱਥੇ ਬੈਠੇ ਪ੍ਰਸ਼ਾਦ ਹੈ ਨਾ, ਇੱਥੇ ਹੀ ਤਿਆਰ ਹੁੰਦਾ, ਉੱਥੇ ਕੀ ਆ ਗੈਸਾਂ ਦੇ ਅੰਦਰ ਤਿਆਰ ਹੁੰਦੇ ਹੋਏ, ਚਾਰ ਚਾਰ ਫੁਲਕੇ ਨਿਬੜਿਆ ਕੰਮ, ਠੀਕ ਹੈ ਸ਼ਹਿਰੀਆਂ ਖਾਤਰ ਫਿੱਟ ਹੈ, ਸਾਡੇ ਪਿੰਡਾਂ ਵਾਲੇ ਖਾਤਰ ਨਹੀਂ ਨਾ, ਸਾਨੂੰ ਤਾਂ ਸੋਚਣਾ ਚਾਹੀਦਾ ਯਾਰ। ਮੈਂ ਤੁਹਾਨੂੰ ਦੱਸਦੀ ਹਾਂ ਵੀ ਗੈਸ ਹੋ ਗਏ, ਏ ਸੀ ਹੋ ਗਏ, ਕਿੰਨੇ ਨੁਕਸਾਨ ਆ ਇਹਨਾਂ ਦੇ, ਕਿੰਨੀਆਂ ਗੈਸਾਂ ਨੇ ਜਿਹੜੀ, ਹੁਣ ਗੈਸ 'ਤੇ ਰੋਟੀ ਪੱਕਣੀ ਹੈ, ਚੱਲ ਲਾ ਲਾ ਫੁਰ ਕੇ ਪਕਾਤੀ, ਹੁਣ ਹਰ ਇੱਕ ਤੁਸੀਂ ਚੁੱਲ੍ਹੇ ਦੀ ਅੱਗ 'ਚ ਧਰ ਦੇਣੀ ਆ, ਉੱਥੇ ਫੁੱਲਣਾ ਉਹਨੇ, ਫਰਕ ਹੀ ਨਹੀਂ ਕਿਤੇ, ਗੱਲ ਗਰਮੀ 'ਚ ਵੀ ਸ਼ਾਮ ਨੂੰ ਚੱਲੀ ਜਾਂਦਾ ਜੀ, ਠੰਡੀ ਹਵਾ ਲੋਕਾਂ ਦੇ ਬਸ ਦੀ ਉਹ ਗੱਲ ਨਹੀਂ ਰਹੀ, ਮੌਸਮ ਠੰਡਾ ਹੋ ਜਾਂਦਾ ਸ਼ਾਮ ਨੂੰ, ਬਸ ਦੀ ਗੱਲ ਪਤਾ ਕਾਹਤੇ ਨਹੀਂ ਰਹੀ ਲੋਕਾਂ ਨੂੰ, ਬਸ ਦੀ ਗੱਲ ਲੋਕਾਂ ਦੇ ਆਏ ਨਹੀਂ ਰਹੀ ਵੀ ਅੱਗੇ ਪਰਿਵਾਰ ਬੜਦੇ ਹੁਣ ਉਹੀ ਢਾਈ ਢਾਈ ਤਿੰਨ ਤਿੰਨ ਟੋਟ, ਗੱਲ ਤਾਂ ਇੱਥੇ ਆ ਕੇ ਮੁੱਕਦੀ ਆ, ਬੜੇ ਪਰਿਵਾਰਾਂ ਦੇ ਹੁਣ ਵੀ ਸਦਾ ਹੀ ਚੁੱਲ੍ਹੇ ਚੱਲਦੇ ਆ, ਚੱਲਦੇ ਆ, ਇੱਕ ਤਾਂ ਆਪਾਂ ਹੋਰ ਚੀਜ਼ਾਂ ਨੇ ਗਾਲਤੇ ਜਿਹੜਾ ਸਾਰਾ ਕੁਝ ਤੈਲੀਆਂ 'ਚ ਪੈਕ ਆਉਣ ਲੱਗ ਗਿਆ, ਪੈਕਿੰਗ ਨੇ ਖਤਮ ਕਰਿਆ, ਪੈਕਿੰਗ ਨੇ ਆਪਾਂ ਖਤਮ ਕਰਿਆ, ਹੋਰ ਤਾਂ ਲੈਣੀ ਚਾਹ ਨਾ, ਹੁਣ ਕਿਤੇ ਤਾਂ ਮੱਕੀ ਦਾ ਆਟਾ ਵੀ ਆਉਣਾ ਹੈ, ਮੱਕੀ ਉਹ ਕਰਨੀ ਆ, ਲਿਆਉਣੀ ਆ ਜਾਂ ਘਰ ਦੀ ਬੀਜਣੀ, ਘੱਟੋ ਘੱਟ ਹਰੇਕ ਬੰਦਾ 50 ਕਿਲੋ ਤਾਂ ਲੰਦਾ ਹੀ ਦਾ, ਹੁਣ ਲੱਡੂ ਦੀ ਚੱਕੀ ਦਾ ਆਟਾ 5 ਕਿਲੋ ਲਿਆਓ ਕਦੇ 10 ਕਿਲੋ ਲਿਆਓ, ਪਰ ਆਟਾ ਸਿਰੇ ਦਾ, ਆਟੇ 'ਚ ਨਹੀਂ ਕੋਈ ਹੋਏਗਾ, ਮੈਂ ਤਾਂ ਉਹ ਤਾਂ ਕਮਾਉਣਾ ਤਾਂ ਦੇਸੀ ਫੜ ਕੇ ਲਿਆਉਂਗਾ ਬਾਹਰ ਵਾਲੀ ਮੱਕੀ, ਉਹਨੇ ਬੇਸ਼ੱਕ ਦੀ ਮਹਿੰਗੀ ਮਿਲਦੀ ਆ 2 ਰੁਪਈਏ, ਪਰ ਸਿਰ ਆ ਗੱਲ ਹੋਰ। ਅੱਛਾ ਮੈਂ ਤੁਹਾਨੂੰ ਰਵੇ ਹੋਰ ਦੱਸਦੀ ਹਾਂ, ਆਟਾ ਆਪਾਂ ਸਿਆਲ ਸਿਆਲ ਮੱਕੀ ਲਾਉਂਦੇ ਹਾਂ ਬਥੇਰੀ, ਪਰ ਜਿਹੜੀ ਮੱਕੀ ਦਾ ਟੇਸਟ ਹੁੰਦਾ ਤਾ ਨਾ ਪਹਿਲੀਆਂ 'ਚ, ਬਈ ਇੱਕ ਖੁਸ਼ਬੂ ਆਉਂਦੀ ਹੁੰਦੀ ਸੀ ਮੱਕੀ ਦੀ ਰੋਟੀ 'ਚੋਂ, ਪਤਾ ਲੱਗਦਾ ਤਾ ਇੱਦਾਂ 20-30 ਫੁੱਟ 'ਤੇ ਵੀ ਹਾਂ ਮੱਕੀ ਦੀ ਰੋਟੀ ਪੱਕਦੀ ਹੈ, ਉਹ ਗੱਲ ਜੀ ਤਾਂ ਨਹੀਂ ਹੈਗੀ, ਕਿੱਥੋਂ ਮਿਲਦੀ ਉਹ ਮੱਕੀ, ਕਰਾਲੀ ਵੱਲ ਹੋਊ, ਸੱਚੀ ਗੱਲ ਹੈ ਉਹ ਨਹੀਂ ਖੁਸ਼ਬੂ ਆ ਜੀ ਵਾਲੀ ਮੱਕੀ ਨਹੀਂ ਹੈਗੀ, ਆਟਾ ਵਧੀਆ ਹੈ ਪਰ ਅਸੀਂ ਤਾਂ ਆਟਾ ਉਹਨੂੰ ਵਧੀਆ ਕਹਿ ਦਿੰਦੇ ਹਾਂ ਜਿਹੜੀ ਸਾਨੂੰ ਰੋਟੀ ਵਧੀਆ ਲੈਂਦੀ ਹੈ, ਹੈ ਨਾ,
ਸਾਨੂੰ ਤੰਗ ਨਹੀਂ ਕਰਦਾ ਆਟਾ ਵੀ ਟੁੱਟ ਗਈ ਕਦੇ ਕੁਛ ਕਦੇ ਕੁਛ, ਪਰ ਉਹ ਉਹ ਰੋਟੀ ਨਹੀਂ ਹੈਗੀ। ਜਾਲੀ ਆ ਗਈ ਫਿੱਟ, ਚੱਲ ਵਧੀਆ। ਮਾਣ ਉਹਨੇ ਕਹਿਣਾ ਮੈਂ ਹੁਣ ਆਈ ਸੀ ਉੱਥੇ ਨੂੰ, ਸੋਹਣੀ ਕੰਧ 'ਤੇ ਚੜ੍ਹ ਕੇ ਬਹਿ ਜਾਂਦੀ ਤੀ, ਕੰਧ ਪਰ ਚੜ੍ਹ ਕੇ ਫਿਰ ਉਹ ਤੂੜੀ ਵਾਲੀ ਕੰਧ 'ਤੇ ਛਾਲ ਮਾਰ ਕੇ ਫਿਰ ਫਤਿਹ ਕਿੰਨੀ ਪਹੁੰਚਦੀ ਹੈ ਪਤਾ ਨਹੀਂ, ਤੂੜੀ ਪਰੇ ਰਹਿੰਦੀ, ਤੂੜੀ 'ਤੇ ਹੀ ਰਹਿੰਦੀ ਹੈ ਫਤਿਹ ਕਿੰਨੀ, ਤਾਂ ਕੋਈ ਹੁਣ ਮੋਗਾ ਹੀ ਨਹੀਂ। ਹਾਂ ਅੱਗੇ ਫਤਿਹ ਕਿੰਨੀ ਚਲੇ ਜਾਂਦੀਆਂ ਦੀਆਂ। ਅੱਛਾ ਤੇਰੇ ਤਾਂ ਤੂੜੀ 'ਤੇ ਹੀ ਟਿਕਾਣਾ ਹੈ, ਉੱਥੋਂ ਹੀ ਉੱਠ ਕੇ ਸਵੇਰ ਟਾਈਮ ਆਉਂਦੀ ਹੈ ਫਿਰ ਮੇਰੇ ਕੋਲ ਨੂੰ, ਤਾਂ ਹੀ ਤਾਂ ਸਵੇਰ ਟਾਈਮ ਪਤਾ ਕੀ ਹੁੰਦਾ ਸਵੇਰ ਟਾਈਮ, ਇਹ ਜਦ ਇਹਨੂੰ ਪਤਾ ਵੀ ਹੁਣ ਇਹਦੇ ਉੱਠਣ ਦਾ ਟਾਈਮ ਹੋ ਗਿਆ, ਫਿਰ ਇਹ ਉੱਠਦਿਆਂ ਨੂੰ ਜਦ ਮੈਂ ਦੇਖਦੀ ਹਾਂ ਜਾਲੀ ਵਾਲੇ ਦਰਵਾਜ਼ੇ ਕਿੰਨੀ ਨਿਗਾਹ ਮਾਰ ਕੇ ਇਹ ਬੈਠੀ ਹੁੰਦੀ ਆ ਸਿਰੀ ਚੱਕੀ ਜਾਲੀ ਵਾਲੇ ਦਰਵਾਜ਼ੇ 'ਚ, ਬਸ ਮੇਰੀ ਉੱਠਣ ਦੀ ਉਹ ਵੇਟ ਕਰਦੀ ਹੈ। ਜਦ ਇਹ ਫਿਰ ਇਹਨੇ ਆਪਣਾ ਕਾਟੋ ਕਲੇਸ ਸਾਜਰੀ ਸ਼ੁਰੂ ਕਰ ਦੇਣਾ, ਇਹ ਨਹੀਂ ਦੇਖਣਾ ਬਈ ਇਹ ਹੁਣ ਉੱਠੀ ਆ, ਮਾਣੇ ਨੂੰ ਕਿਹੜਾ ਪਤਾ ਵਿਚਾਰੇ ਨੂੰ, ਫਿਰ ਇੱਥੇ ਥਾਈ ਮੇਰੇ ਨਾਲ ਆਊਗੀ ਕੱਖ ਪਵਾਉਣ, ਕੰਧ ਦੇ ਨਾਲ ਨਾਲ ਚੀਜ਼ਾਂ ਦੇ ਨਾਲ ਨਾਲ ਘਿਸੜਦੀ ਜੀ। ਸਵੇਰੋਂ ਤਾਂ ਲਿਟੇ ਨਾਲੇ ਉੱਕਣ ਕਰੇ ਜਿਵੇਂ ਬਿੱਲੀਆਂ ਰੋਂਦੀਆਂ ਹੁੰਦੀਆਂ, ਬਈ ਤੂੰ ਮੈਨੂੰ ਉਹ ਨਹੀਂ ਕਰਦੀ ਬਈ ਪਹਿਲਾਂ ਦੁੱਧ ਪਾ ਭੁੱਖ ਲੱਗੀ ਆ, ਫਿਰ ਕੱਖਾਂ ਨੂੰ ਜਾਈ ਤੂੰ, ਮੈਂ ਕਿਹਾ ਕਲੇਸ਼ ਜਿਹਾ ਨਾ ਪਾ ਮੈਂ ਤੇਰੇ ਕੰਨ 'ਤੇ ਮਾਰਨਾ, ਫਿਰ ਇੱਧਰੋਂ ਜਾ ਕੇ ਕੱਖ ਕੁੱਖ ਪਾ ਕੇ ਫਿਰ ਮੈਂ ਇਹਨੂੰ ਦੁੱਧ ਪਾਇਆ, ਫਿਰ ਭਾਈ ਕੌਲੀ ਨਾ ਲੱਭੇ ਸਾਨੂੰ, ਕੌਲੀ ਭਾਈ ਟਰੈਕਟਰ ਦੇ ਹੇਠ ਮੈਨੂੰ ਲੈ ਗਈ ਕੌਲੀ ਦੇ ਕੋਲ, ਖੜ੍ਹ ਗਈ ਉੱਥੇ ਕੌਲੀ ਕੋਲ ਜਾ ਕੇ, ਇਹਨੂੰ ਪਤਾ ਤਾਂ ਵੀ ਉੱਥੇ ਪਈ ਹੈ। ਹਾਂ ਕੌਲੀ ਕੋਲ ਜਾ ਕੇ ਖੜ੍ਹ ਗਈ, ਮੈਂ ਹਨੇਰੇ 'ਚ ਦੇਖਾਂ ਉਹ ਕਿਹੜਾ ਆਪਣਾ ਪੋਰਚ ਵਾਲੀ ਲਾਈਟ ਬਲਦੀ ਤੀ ਬਾਹਰਲੀ ਉਹ ਬਲਦੀ ਤੀ, ਆਪੇ ਜਾ ਕੇ ਖੜ੍ਹ ਗਈ ਉੱਥੇ। ਨਾ ਮੁੜਦੀ ਤਾਂ ਚੱਲ ਨਹੀਂ, ਛੋਟਾ ਜਿਹਾ ਢਿੱਡ ਭੁੱਖਾ ਜੇ ਆਪਣੇ ਕਰਕੇ ਭਰ ਹੋ ਜਾਵੇ, ਉਹਦਾ ਕਰਮਾ ਚਾਰ ਵੀ ਸਭ। ਮੈਂ ਜਿੱਦਣ ਪਹਿਲੇ ਦਿਨ ਆਈ ਹੈ ਮੈਂ ਤਾਂ ਇਹ ਦੇਖੀ ਤੱਕ ਵੀ ਨਹੀਂ ਸੀ, ਇਹਨੇ ਆ ਕੇ ਗੇਟ ਮੂਹਰੇ ਕੁਛ ਕਾਟੋ ਕਲੇਸ ਪਾਇਆ, ਤੁਹਾਨੂੰ ਮੈਂ ਦੱਸਿਆ ਮਹਾਂ ਇਹ ਬਿੱਲੀ ਕਿਹੜੀ ਆ ਗਈ ਜਿਹੜੇ ਇੰਨਾ ਬਾਹਰ ਗਾਹ ਪਾਇਆ ਹੋਇਆ ਇਹਨੇ, ਭੁੱਖੀ ਤੀ ਇਹ ਬਹੁਤ। ਮਹਾਰਾਜ ਉਹ ਕਰਦਾ ਵੀ ਤੈਨੂੰ ਇੱਥੇ ਹੀ ਮਿਲੂ, ਹੋਰ ਨਹੀਂ ਤੈਨੂੰ ਕਿਤੇ ਹੋਣਾ, ਇੱਥੇ ਹੀ ਜਾ ਤੂੰ, ਆਹ ਡੈਰੀ ਖੁੱਲ੍ਹੀ ਆ ਤੇਰੇ ਲਈ। ਇਹ ਵੀ ਬੱਸ ਦੇ ਘਰਾਂ 'ਚ ਆਉਂਦੀਆਂ ਨੇ, ਚਲੋ ਤੜਕਾ ਲਾ ਦਾਂ ਸਬਜ਼ੀ ਨੂੰ ਫਿਰ ਬਣੀ ਜਾਊਗੀ ਇੱਥੇ। ਚਲੋ ਥੋੜ੍ਹੀ ਥੋੜ੍ਹੀ ਅੱਗ 'ਤੇ ਰਿੱਝੀ ਜਾਣਾ ਇਹਨੇ, ਵਧੀਆ ਜੀ ਇੱਥੇ ਹਵਾ ਹਰੇ ਸੋਹਣਾ ਕੰਮ ਹੋ ਜਾਂਦਾ, ਜੀ ਲੱਗਿਆ ਪਿਆ ਸੌਂ ਕੁਝ ਇੱਦਾਂ ਹੀ ਇੱਥੇ ਬਾਹਰ ਆਈ ਹਾਂ। ਚਲੋ ਮੈਂ ਲਿਆਈ ਤੀ ਕੜੀ ਪੱਤਾ ਤੋੜ ਕੇ ਉੱਧਰੋਂ, ਇਹਦੇ ਵਿੱਚ ਹੁਣ ਆਪਾਂ ਪਾ ਲੈਣੀ ਹੈ ਹਲਦੀ ਅਤੇ ਮਸਾਲਾ ਹੋ ਗਿਆ, ਨੂਣ ਹੋ ਗਿਆ, ਜੀਰਾ, ਅਤੇ ਇਹ ਲਿਆਈਆਂ ਕੜੀ ਪੱਤਾ, ਅੱਧਾ ਲਸਣ ਆਪਾਂ ਨੇ ਪਹਿਲਾਂ ਸਬਜ਼ੀ 'ਚ ਮਸਾਲੇ 'ਚ ਚੀਰ ਕੇ ਦੂਏ ਲੁੱਟ ਪਾ ਤਾ ਕਟਰ ਕਰਕੇ। ਹਾਂ ਮੈਂ ਕੜੀ ਪੱਤਾ ਸਿੱਟਦੀ ਹੁੰਦੀ ਹਾਂ, ਧਨੀਆ ਵਾਂਗੂ ਚੀਰ ਕੇ ਫਿਰ ਪੱਤੇ ਸਾਬਤੇ ਜਿਹੇ ਫਿਰੀ ਜਾਂਦੇ ਆ ਸਬਜ਼ੀ 'ਚ ਚੰਗੀ ਤਰ੍ਹਾਂ, ਇਹਨੂੰ ਖੁਸ਼ਬੂ ਜੀ ਵਧੀਆ ਆਉਣ ਲੱਗ ਜਾਂਦੀ ਹੈ ਸਬਜ਼ੀ 'ਚੋਂ, ਟੇਸਟ ਜਿਹਾ ਬਦਲ ਜਾਂਦਾ ਇੱਕ ਸਬਜ਼ੀ ਦਾ। ਕਈ ਭੈਣਾਂ ਸਾਬਤੇ ਪੱਤੇ ਪਾ ਦਿੰਦੀਆਂ ਨੇ, ਮੈਂ ਤਾਂ ਵੈਸੇ ਚੀਰ ਕੇ ਹੀ ਪਾਉਂਦੀ ਹਾਂ। ਚਲੋ ਆਪਣਾ ਆਪਣਾ ਹਿਸਾਬ ਕਿਤਾਬ ਹੈ, ਬਹੁਤ ਸੋਹਣੇ ਦਿਨ ਜੇ ਹੁਣ ਠੰਡੇ ਠੰਡੇ ਜੇ ਹੋਣ ਲੱਗ ਗਏ ਜੀ, ਵਧੀਆ ਲੱਗਦਾ, ਗਰਮੀ 'ਚ ਵੀ ਬਹੁਤੀ 'ਚ ਔਖਾ ਲੱਗਦਾ। ਚਲੋ ਠੀਕ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰਿਓ ਅਤੇ ਲਾਈਕ ਕਰਿਓ। ਹੁਣ ਮੈਂ ਜਾਣਾ ਉੱਧਰ ਸਬਜ਼ੀ ਦਿੱਤੀ ਧਾਰੇ ਨੇ ਬਣੀ ਜਾਣਾ, ਮਿਲਾਂਗੇ ਜੀ ਅਗਲੀ ਵੀਡੀਓ 'ਚ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।